ਕਿਵੇਂ ਤਿਆਰ ਕਰਨਾ ਹੈ। ਦੋਸਤੋ ਤੁਸੀਂ ਕੀ ਕਰਨਾ ਹੈ, ਇੱਕ ਬਰਤਨ ਵਿੱਚ 2 ਗਿਲਾਸ ਪਾਣੀ ਲੈ ਕੇ ਗੈਸ ਉੱਪਰ ਗਰਮ ਹੋਣ ਲਈ ਰੱਖਣੇ ਹਨ। ਫਿਰ ਇਸ ਤੋਂ ਬਾਅਦ 8 ਤੋਂ 10 ਪੱਤੇ ਪਾਲਕ ਦੇ ਲੈ ਕੇ ਚੰਗੀ ਤਰ੍ਹਾਂ ਧੋ ਕੇ ਇਸ ਗੈਸ ਉੱਪਰ ਰੱਖੇ ਹੋਏ ਪਾਣੀ ਵਿੱਚ ਪਾਉਣੇ ਹਨ। ਦੋਸਤੋ ਇਸ ਪਾਣੀ ਨੂੰ ਤੁਸੀਂ ਇੰਨਾ ਉਬਾਲਣਾ ਹੈ ਕਿ ਇਹ ਅੱਧਾ ਰਹਿ ਜਾਣਾ ਚਾਹੀਦਾ ਹੈ। ਜਦੋਂ ਪਾਣੀ ਅੱਧਾ ਰਹਿ ਜਾਵੇ ਤਾਂ ਤੁਸੀਂ ਗੈਸ ਬੰਦ ਕਰਕੇ ਪਾਣੀ ਉਤਾਰ ਕੇ ਕਿਸੇ ਸਾਫ਼ ਗਿਲਾਸ ਵਿੱਚ ਇਸ ਪਾਣੀ ਨੂੰ ਛਾਣ ਲੈਣਾ ਹੈ। ਅੱਜ ਦਾ ਤੁਹਾਡੇ ਗਲੇ ਦੀ ਹਰ ਸਮੱਸਿਆ, ਖਾਂਸੀ, ਟਾਂਸਿਲ ਦੀ ਸਮੱਸਿਆ ਨੂੰ ਦੂਰ ਕਰਨ ਲਈ ਬਹੁਤ ਹੀ ਜ਼ਬਰਦਸਤ ਨੁਸਖਾ ਬਣ ਕੇ ਤਿਆਰ ਹੈ।